ਤਾਂ ਬਈ ਇੱਦਾਂ ਨਾਂ ਹੈ ਟਾਈਗਰ, ਠੀਕ ਹੈ। ਤੇ ਇਹ ਕੀ ਕਰਦਾ ਹੈ ਕਿ ਇਹ ਪਾਲੇ ਤਾਂ ਅਸਾਂ ਹੈ, ਪਰ ਇਹ ਮਹੀਨੇ ਵਿੱਚ ਸਿਰਫ 1 ਜਾਂ ਫਿਰ 2 ਵਾਰੀ ਘਰੇ ਆਉਂਦਾ ਹੈ। ਬਾਕੀ ਦਿਨ ਇਹ ਰਹਿੰਦਾ ਹੈ ਚੰਦਰੋਲ ਬਣ। ਉੱਥੇ 3-4 ਘਰ ਨੇ, ਉਹਨਾਂ ਘਰਾਂ ਵਿੱਚ ਇਹਦੀ ਇੱਕ ਗਰਲਫ੍ਰੈਂਡ ਹੈ ਤੇ ਉੱਥੇ ਹੀ ਰਹਿੰਦਾ ਹੈ। ਤਾਂ ਬਈ ਆਉਂਦਾ ਹੀ ਜਦੋਂ ਆਉਂਦਾ ਕਿਆ ਨਾ ਬਾਈ ਤਦ ਮਾਲਿਕ ਹੀ ਲਾਂਦਾ ਘਰੇ, ਤੇ ਚਿੜੀ ਵੀ ਨਹੀਂ ਦਿੰਦਾ ਉੜਨਾ। ਇਹ ਦੇਖ ਲਈ ਸੀ ਧਿਆਨ ਨੇ ਟਾਈਗਰ।